जी सत श्री अकाल ते नाले जिहड़ी तुहाडी हुण ड्यूटी बणदी आ चैनल नूं सबसक्राइब कर दो एदां उंगल मार के नाले बैल आइकोन बणिया होया घंटी जिही उहदे ते भी मार दो क्योंकि जदों कोई नवीं चीज़ असीं होर पाई तां तुहानूं नाल दी नाल नोटिफिकेशन आ जूगी सो कर लो सबसक्राइब। मैं अपने पिंड तो नाभे नूं आ रही सी सवेरे 9 बजे का टाइम सीगा आंदे आंदे ना रास्ते दे विच दो मुंडे सामने आ रहे सी उन्होंने फ्रंट उत्ते लिया के मेरे विच बिल्कुल सामने ते आने बिल्कुल टक्कर मारी ਅਤੇ ਉਹਨਾਂ ਦਾ ਮੋਟਰਸਾਈਕਲ ਪੈਂਚਰ ਸੀਗਾ ਅਤੇ ਜਦੋਂ ਉਹਨਾਂ ਨੇ ਟੱਕਰ ਮਾਰੀ ਮੈਂ ਇੱਕਦਮ ਡਿੱਗੀ ਮਤਲਬ ਕਿ ਇੰਨਾ ਕੋਈ ਮੈਨੂੰ ਖਾਸ ਪਤਾ ਨਹੀਂ ਸੀਗਾ ਉਸ ਤੋਂ ਬਾਅਦ ਮੇਰੀ ਫੈਮਿਲੀ ਵਾਲੇ ਆਏ ਮੈਨੂੰ ਚੱਕ ਕੇ ਲੈ ਗਏ ਉਸ ਟਾਈਮ ਤਾਂ ਉਹ ਮੁੰਡੇ ਕਹਿ ਰਹੇ ਸੀ ਵੀ ਸਕੂਟਰੀ ਦਾ ਜੋ ਨੁਕਸਾਨ ਕੁੜੀ ਦਾ ਹੋਇਆ ਸੀ ਭਰ ਦਾਂਗੇ ਬਟ ਉਸ ਤੋਂ ਬਾਅਦ ਉਹ ਸਾਡੇ ਘਰ ਆਏ ਸ਼ਾਮ ਜੇ ਨੂੰ ਘਰ ਆ ਕੇ ਧਮਕੀ ਦੇ ਕੇ ਗਏ ਨੇ ਘਰ ਵੀ ਹਾਂ ਤੁਸੀਂ ਅਸੀਂ ਕਿਹਾ ਵੀ ਅਸੀਂ ਵੈਸੇ ਸਾਨੂੰ ਅਸੀਂ ਨੇ ਕਾਗਜ਼ੀ ਕਾਰਵਾਈ ਕਰਨੀ ਨਹੀਂ ਸੀ ਕੋਈ ਪੁਲਿਸ ਨੂੰ ਇਨਫੋਰਮੇਸ਼ਨ ਕਰਨੀ ਸੀ ਪਰ ਉਹ ਕਹਿ ਰਹੇ ਨੇ ਕਹਿੰਦੇ ਵੀ ਸਾਡੇ ਪਤਾ ਨਹੀਂ ਉਹਨਾਂ ਦੇ ਰਿਸ਼ਤੇਦਾਰ ਨੇ ਕੋਈ ਥਾਣੇ ਦੇ ਵਿੱਚ ਹੋਣੇ ਲੱਗੇ ਹੋਏ ਨੇ ਕਹਿੰਦੇ ਕਰਾ ਲਓ ਜਿਹੜੇ ਪੁਲਿਸ ਵਾਲੇ ਤੋਂ ਕੁਛ ਕਰਵਾਉਣਾ ਸਾਨੂੰ ਧਮਕੀ ਦੇ ਕੇ ਗਏ ਨੇ ਜਿਹੜਾ ਕੁਛ ਕਰਵਾਉਣਾ ਕਰਵਾ ਲਓ ਅਸੀਂ ਕੁਛ ਨਹੀਂ ਕਰਦੇ ਹੈਗੇ ਅਤੇ ਅਸੀਂ ਨਾ ਕੋਈ ਖਰਚਾ ਦਈਏ ਤੁਸੀਂ ਆਪਦਾ ਖਰਚਾ ਆਪ ਕਰੋ ਸਾਨੂੰ ਕੋਈ ਪਤਾ ਨਹੀਂ ਹੈਗਾ ਨਾ ਅਸੀਂ ਸਕੂਟਰੀ ਸੈੱਟ ਕਰਵਾਈਏ ਕੁਛ ਵੀ ਨਹੀਂ ਜਾਣ ਕਿ ਮੇਰਾ ਵੀ ਕੋਈ ਖਰਚਾ ਨਹੀਂ ਹੋਸਪਿਟਲ ਜਿਹੜਾ ਕੋਈ ਇਲਾਜ ਵਗੈਰਾ ਕਰਾ ਰਹੇ ਹਾਂ ਅਸੀਂ ਉਹਦਾ ਵੀ ਕੋਈ ਖਰਚਾ ਨਹੀਂ ਇੱਥੇ ਤੱਕ ਕਿ ਸਾਨੂੰ ਧਮਕੀਆਂ ਦੇ ਰਹੇ ਨੇ ਉਲਟਾ ਪੁਲਿਸ ਨੂੰ ਅਸੀਂ ਜਦੋਂ ਮੈਂ ਇੱਥੇ ਆਈ ਸੀ ਹੋਸਪਿਟਲ ਦੇ ਵਿੱਚ ਦਾਖਲ ਹੋਈ ਸੀ ਆ ਕੇ ਜੱਦੀ ਇਨਫੋਰਮੇਸ਼ਨ ਕਰਤੀ ਸੀ ਨਾਲ ਦੇ ਨਾਲ ਉਹ ਹੋਸਪਿਟਲ ਵੱਲ ਵੀ ਪਰਚਾ ਦਰਜ ਕਰਤਾ ਸੀਗਾ ਵੀ ਐਕਸੀਡੈਂਟ ਕੇਸ ਆ ਉਹ ਕਹਿੰਦੇ ਅਤੇ ਉਸ ਤੋਂ ਬਾਅਦ ਪੁਲਿਸ ਵਾਲੇ ਆਏ ਸੀ ਦੁਪਹਿਰੇ ਜੇ ਉਹ ਬਿਆਨ ਲੈ ਕੇ ਗਏ ਨੇ ਅਤੇ ਉਸ ਟਾਈਮ ਤਾਂ ਅਸੀਂ ਉਹਨਾਂ ਨੂੰ ਚਲੋ ਮੇਰੀ ਸਲਾਹ ਨਹੀਂ ਸੀ ਵੀ ਹਾਂ ਮੈਂ ਪੁਲਿਸ ਇਨਫੋਰਮੇਸ਼ਨ ਕੋਈ ਕਰਾਂ ਉਹ ਪਹਿਲਾਂ ਕਿਉਂਕਿ ਮੰਨ ਗਏ ਸੀ ਵੀ ਅਸੀਂ ਸੈੱਟ ਕਰਵਾਵਾਂਗੇ ਸਕੂਟਰੀ ਵੀ ਇਲਾਜ ਵੀ ਕਰਵਾਵਾਂਗੇ ਬਟ ਹੁਣ ਉਹ ਮੁੱਕਰ ਗਏ ਅਤੇ ਹੁਣ ਉਹ ਹਰ ਇੱਕ ਚੀਜ਼ ਤੋਂ ਜਵਾਬ ਦੇ ਰਹੇ ਨਾ ਉਹ ਇਲਾਜ ਕਰਵਾ ਰਹੇ ਨੇ ਅਤੇ ਨਾ ਉਹ ਸਕੂਟਰੀ ਸੈੱਟ ਕਰਾਉਣ ਨੂੰ ਮੰਨ ਰਹੇ ਨੇ ਉਲਟਾ ਸਾਨੂੰ ਧਮਕੀਆਂ ਦੇ ਰਹੇ ਨੇ ਕਿ ਸਾਡੇ ਰਿਲੇਟਿਵ ਹੈਗੇ ਨੇ ਲੱਗੇ ਹੋਏ ਥਾਣੇ 'ਚ ਕੋਈ ਪੁਲਿਸ ਵਾਲਾ ਨਹੀਂ ਸਾਡਾ ਕੁਛ ਕਰਦਾ ਕੋਈ ਨਹੀਂ ਕੁਛ ਕਰ ਸਕਦਾ ਹੈਗਾ ਹਾਂਜੀ ਉਹਨਾਂ ਨੇ ਘਰ ਜਾ ਕੇ ਮੇਰੀ ਮੰਮਾ ਹੁਣਾਂ ਨੂੰ ਧਮਕਾਇਆ ਗਿਆ ਇਸ ਚੀਜ਼ ਲਈ ਮੇਰੀ ਮੰਮਾ ਹੁਣਾਂ ਨੇ ਮੈਨੂੰ ਦੱਸਿਆ ਵੀ ਇੱਦਾਂ ਇੱਦਾਂ ਧਮਕਾ ਰਹੇ ਨੇ ਉਹ ਬਾਈਕ ਚੱਕ ਕੇ ਲੈ ਕੇ ਜਾਣ ਨੂੰ ਕਹਿ ਰਹੇ ਸੀ ਜ਼ਬਰਦਸਤੀ ਕਰ ਰਹੇ ਸੀ ਜਦਕਿ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਸਮਕਾ ਅਤੇ ਮੇਰੀ ਸਕੂਟਰੀ ਜ਼ਿਆਦਾ ਤੋੜਤੀ ਉਹਨਾਂ ਨੇ ਬਿਲਕੁਲ ਹੀ ਭੰਨਤੀ ਮੇਰੇ ਵੀ ਕਾਫੀ ਸੱਟਾਂ ਵੱਜੀਆਂ ਨੇਗੀਆਂ ਸਰ ਮੈਂ ਤਾਂ ਚਾਹੁੰਦੀ ਹਾਂ ਕਿ ਮੇਰੀ ਸਕੂਟਰੀ ਵੀ ਸੈੱਟ ਕਰਵਾ ਕੇ ਦੇਣ ਬਾਕੀ ਤਾਂ ਚਲੋ ਸਕੂਟਰੀ ਸੈੱਟ ਕਰਵਾ ਦੇਣ ਸਭ ਤੋਂ ਬੈਸਟ ਆ ਆਪਾਂ ਤਾਂ ਇਹੀ ਚਾਹੁੰਦੇ ਹਾਂ ਕਿ ਬਾਕੀ ਦੇਖੋ ਹਾਲੇ ਤਾਂ ਉਹ ਧਮਕੀਆਂ ਦੇ ਕੇ ਜਾ ਰਹੇ ਨੇ ਘਰੇ ਅੱਗੇ ਗੱਲ ਕਰਦੇ ਹਾਂ ਕੀ ਕਹਿੰਦੇ ਨੇ ਬਾਕੀ ਆਪਾਂ ਤਾਂ ਇਹੀ ਚਾਹੁੰਦੇ ਹਾਂ ਜੀ ਕੁੜੀ ਦੇ ਕਹਿਣ ਦੇ ਮੁਤਾਬਿਕ ਨਾ ਤਾਂ ਪੁਲਿਸ ਕੋਈ ਕਾਰਵਾਈ ਕਰ ਰਹੀ ਹੈ ਅਤੇ ਬਾਈਕ ਸਵਾਰਾਂ ਵੱਲੋਂ ਵੀ ਘਰ ਜਾ ਕੇ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਪਰ ਜੇ ਜਿਵੇਂ ਕਹਿੰਦੇ ਨੇ ਕਹਿੰਦੇ ਸਕੂਟਰੀ ਸਮਰਾ ਕੇ ਦੇਊਗਾ ਬਾਈ ਚਲੋ ਠੀਕ ਆ ਬਾੜਾ ਕਰਦੇ ਹੋ ਬਹੁਤ ਤੇਜ਼ ਲੱਗਿਆ ਹੋਇਆ ਸੀ ਮੈਂ ਤਾਂ ਹੌਲੀ ਹੌਲੀ ਤੇ ਚੱਲਣਾ ਟੁੱਟੂ ਬਾਈ ਤੂੰ ਮੇਰੀ ਗੱਲ ਸੁਣ ਵੀਰੇ ਤੂੰ ਵੱਡਾ ਸਿਆਣਾ ਠੀਕ ਆ ਮੋਟਰਸਾਈਕਲ ਉਰੇ ਲੱਗਿਆ ਇਹਦਾ ਗੱਲ ਮੰਨਦਾ ਤੂੰ ਇਹਦਾ ਸਿਆਣਾ ਆਪ ਦੇਖ ਲੈ ਤੂੰ ਫਿਰ ਇੱਥੋਂ ਟੁੱਟਣ ਦਾ ਕੀ ਮਤਲਬ ਸਕੂਟਰੀ ਦਾ ਵੀ ਇਹਦਾ ਠੀਕ ਹੈ ਨਾ ਫਿਰ ਡਿੱਗੇ ਤਾਂ ਅਸੀਂ ਵੀ ਤੂੰ ਆਪ ਦਾ ਸਿਆਣਾ ਦੇ ਟਰੈਕ ਮੋਟਰਸਾਈਕਲ ਦਾ ਟਾਇਰ ਆ ਉਰੇ ਲੱਗਿਆ ਪਈ ਤੇ ਹਾਂਜੀ ਜਿਹੜਾ ਸਵੇਰੇ ਐਕਸੀਡੈਂਟ ਹੋਇਆ ਜੀ ਤੁਹਾਡੀ ਬੇਟੀ ਦਾ ਕੀ ਕਾਰਨ ਸੀ ਕਿਸ ਕਦੋਂ ਤੇ ਕਿਵੇਂ ਹੋਇਆ ਸੀ ਤੜਕੇ ਉਹ ਰੋਟੀ ਖਾ ਕੇ ਕੁੜੀ ਘਰੋਂ ਗਈ ਆ ਸੂਏ ਤਾਂ ਪਰ ਚੱਲ ਦੋ ਮੁੰਡੇ ਮੋਟਰਸਾਈਕਲ ਹੀ ਹੁੰਦੇ ਤੇ ਸਿੱਧਾ ਮਾਰਿਆ ਸਕੂਟਰੀ 'ਚ ਕਾਰਵਾਈ ਤੁਹਾਨੂੰ ਕੋਈ ਕੰਪਲੇਂਟ ਕਰਾਈ ਕਰਾਈ ਤੀ ਜੀ ਕੋਈ ਆਇਆ ਨਹੀਂ ਹੈਗਾ ਹੁਣ ਤੱਕ ਉਰੇ ਵੀ ਹੁਣ ਆਪਾਂ ਤੜਕ ਤਾਂ ਉਹ ਆਪਦੀ ਗਲਤੀ ਮੰਨ ਰਹੇ ਅਤੇ ਹੁਣ ਕੁੜੀ ਦੀ ਗਲਤੀ ਕੱਢ ਕੇ ਗਏ ਨੇ ਘਰੇ ਵੀ ਮੁੰਡੇ ਘਰੇ ਆਏ ਸੀ ਜਿਹਨਾਂ ਦਾ ਮੋਟਰਸਾਈਕਲ ਲਾ ਅਤੇ ਮੋਟਰਸਾਈਕਲ ਲੈਣ ਅਸੀਂ ਮੋਟਰਸਾਈਕਲ ਦਿੱਤਾ ਨਹੀਂ ਹੈਗਾ ਵੀ ਕੋਈ ਭਾਈ ਸਾਡੀ ਸਕੂਟਰੀ ਸਮਰਾ ਦੇ ਮੋਟਰਸਾਈਕਲ ਲੈ ਗਏ ਤੋਂ ਵੀ ਕੁੜੀ ਦਾ ਇਲਾਜ ਚੱਲ ਅਸੀਂ ਕਰਾ ਰਹੇ ਵੀ ਸਾਰਾ ਕੁਛ ਵੀ ਨਹੀਂ ਅਸੀਂ ਤੁਹਾਡੇ ਸਿਰ 'ਤੇ ਡੇਗਦੇ ਆਹ ਗੱਲਾਂ ਪਈਆਂ ਨੇ ਅਤੇ ਜੋ ਹੋਸਪਿਟਲ ਦੇ ਵਿੱਚ ਹੁਣ ਤੁਹਾਡੀ ਬੇਟੀ ਵੀ ਆ ਉਸ ਤੋਂ ਬਾਅਦ ਕੋਈ ਪੁਲਿਸ ਵਾਲੇ ਆਏ ਜਾਂ ਕੋਈ ਉੱਥੇ ਕਾਰਵਾਈ ਹੋਈ ਹੋ ਪੁਲਿਸ ਵਾਲੇ ਆਏ ਤੇ ਜੀ ਬਿਆਨ ਲੈ ਕੇ ਚਲੇ ਗਏ ਉਹ ਸਵੇਰ ਦੇ ਹਾਂਜੀ ਸਵੇਰ ਦੇ ਵਜੇ ਤੇ 4 ਵਜੇ ਆਏ ਤੇ ਜੀ ਉਹ ਸਾਡੀ ਕੋਈ ਕਾਰਵਾਈ ਕਰਨ ਦੀ ਕੋਈ ਉਹ ਨਹੀਂ ਹੈਗੀ ਜੀ ਜਦ ਤੱਕ ਨਾ ਸਾਡੀ ਸਕੂਟਰੀ ਸਮਰਾ ਦੇ ਬੇਟੀ ਦਾ ਇਲਾਜ ਅਸੀਂ ਆਪ ਕਰਾ ਰਹੇ ਹਾਂ ਉਹਨਾਂ ਨੇ ਕੀ ਕਿਹਾ ਜੋ ਘਰੇ ਆਏ ਸੀ ਉਹਨਾਂ ਨੇ ਕੀ ਕਿਹਾ ਮੋਟਰਸਾਈਕਲ ਜੀ ਦੇਖੋ ਵੀ ਮੋਟਰਸਾਈਕਲ ਦੇ ਦਿਓ ਸਾਨੂੰ ਵੀ 50% ਲਾਵਾਂਗੇ ਅਸੀਂ ਕਰਾਉਣਾ ਕਰਾਉ ਨਹੀਂ ਹੋਰ ਉਹਨਾਂ ਕੁਛ ਕਿਹਾ ਹੋਵੇ ਪੁਲਿਸ ਵਾਲਾ ਸਵਾਰੇ ਜਾਵੇ ਅਸੀਂ ਪੁਲਿਸ ਬਾਰੇ ਸਾਨੂੰ ਕੁਛ ਨਹੀਂ ਕਿਹਾ ਜੀ ਉਹ ਕਹਿੰਦੇ ਵੀ ਤੁਸੀਂ 50% ਤੋਂ ਵੱਧ ਨਹੀਂ ਲਾ ਸਕਦੇ ਕਰਾਉਣਾ ਕਰਾਉ ਨਹੀਂ ਤੁਹਾਡੀ ਮਰਜ਼ੀ
ਕਿਸੇ ਦਾ ਕੋਈ ਪੁਲਿਸ ਥਾਣੇ 'ਚ ਫੋਨ ਆਇਆ ਹੋਵੇ ਕਿਸੇ ਗੱਲ ਲਈ ਕੋਈ ਲੈ ਕੇ? ਨਾ ਜੀ ਕੋਈ ਸਾਡੇ ਨਹੀਂ। ਓਕੇ, ਜਿਵੇਂ ਕਿਉਂ ਘਰ ਨਹੀਂ ਆਏ ਤੁਹਾਡੇ ਜੀ, ਕੁਛ ਉਹਨਾਂ ਨੇ ਕਿਹਾ ਹੋਵੇ ਇਸ ਗੱਲ ਨੂੰ ਰਿਗਾਰਡਿੰਗ ਲੈ ਕੇ? ਕਹਿੰਦੇ ਨੇ ਵੀ ਪੁਲਿਸ ਕਾਰਵਾਈ ਕਰਨੀ, ਪੁਲਿਸ ਕਾਰਵਾਈ ਵੀ ਕਰ ਲਓ, ਵੀ ਜਾਂ ਸਾਡਾ ਮੋਟਰਸਾਈਕਲ ਸਮਰਾ ਦਿਓ, ਅਸੀਂ ਤੁਹਾਡੀ ਸਕੂਟਰੀ ਸਮਰਾ ਦਿੰਦੇ ਹਾਂ। ਕੋਈ ਡਰ ਨਹੀਂ ਸਾਨੂੰ? ਵੀ ਸਾਨੂੰ ਪੁਲਿਸ ਤੋਂ ਕੋਈ ਡਰ ਨਹੀਂ ਹੈਗਾ, ਵੀ ਪੁਲਿਸ ਕਾਰਵਾਈ ਕਰਨੀ ਜੇ ਉਹ ਵੀ ਕਰਕੇ ਦੇਖ ਲਓ। ਵੀ ਪਹਿਲਾਂ ਸਵੇਰੇ ਆਪਣੀ ਗਲਤੀ ਮੰਨ ਰਹੇ ਤੇ, ਪਰ ਹੁਣ ਤੁਹਾਨੂੰ ਇੱਕ ਤਰ੍ਹਾਂ ਦੀ ਧਮਕੀ ਦੇ ਕੇ ਗਏ ਨੇ ਵੀ ਤੁਸੀਂ ਜੋ ਕਰਨਾ ਕਰਕੇ। ਗਲਤੀ ਮੰਨਣੀ ਆ ਵੀ ਸਾਤੋਂ ਗਲਤੀ ਹੋਈ ਆ, ਵੀ ਸਾਤੋਂ ਵੱਜਿਆ ਮੋਟਰਸਾਈਕਲ, ਹੁਣ ਕੁੜੀ ਦੀ ਗਲਤੀ ਕੱਢ ਕੇ ਗਏ ਨੇ ਅੱਗੋਂ ਵੀ ਮੋਟਰਸਾਈਕਲ ਲੈ ਜੀ ਅਸੀਂ, ਵੀ ਅਸੀਂ ਸਾਨੂੰ ਸਕੂਟਰੀ ਦਾ ਇਲਾਜ ਨਾ ਕਰਵਾ ਲਓ। ਘਰੇ ਆ ਕੇ ਕਹਿ ਗਏ ਨੇ ਵੀ ਮੇਰਾ ਵੀ ਨਾਲੇ ਮੇਰਾ ਮਾਸੜ ਲੱਗਿਆ ਹੋਇਆ, ਅਸੀਂ ਉਹਦੇ ਨਾਲ ਚੌਂਕੀ 'ਚ ਜਾ ਕੇ ਹੁਣੇ ਗੱਲ ਕਰ ਲਾਂ। ਪੁਲਿਸ ਦੇ ਨਾਂ 'ਤੇ ਤੁਹਾਨੂੰ ਧਮਕੀ ਦੇ ਗਏ? ਹਾਂ, ਵੀ ਜਿਹੜਾ ਜ਼ੋਰ ਵੀ ਆ ਚੌਂਕੀ 'ਚ ਪੁਲਿਸ 'ਤੇ ਵੀ ਮੇਰਾ ਮਾਸੜ ਲੱਗਿਆ ਹੋਇਆ, ਵੀ ਅਸੀਂ ਉਹਦੇ ਨਾਲ ਗੱਲਬਾਤ ਅਸੀਂ ਉੱਥੇ ਜਾ ਕੇ ਕਰ ਲਾਂ। ਅਸੀਂ ਆਖਿਆ ਵੀ ਚੱਲ ਕੋਈ ਨਾ ਭਾਈ, ਕਰ ਲਓ ਤੁਸੀਂ ਵੀ ਆਪਦਾ ਜਿਹਦੇ ਨਾਲ ਕਰਨੀ ਗੱਲਬਾਤ। ਹਾਂ, ਵੀ ਅਸੀਂ ਤਾਂ ਕਹਿ ਰਹੇ ਵੀ ਕੁੜੀ ਦਾ ਇਲਾਜ ਅਸੀਂ ਕਰਾ ਲਿਆ ਭਾਈ, ਸਾਡੀ ਸਕੂਟਰੀ ਸਮਰਾ ਦੇ, ਸਾਨੂੰ ਹੋਰ ਕੋਈ ਇਸ ਦੀ ਲੋੜ ਨਹੀਂ, ਵੀ ਅਸੀਂ ਕੋਈ ਉਹ ਨਹੀਂ ਕਰਦੇ ਹੈਗੇ, ਵੀ ਕੋਈ ਕਾਰਵਾਈ ਨਹੀਂ ਕਰਦੇ। ਜਦ ਹੁਣ ਉਹ ਇੰਨਾ ਕੁਛ ਬੋਲ ਕੇ ਗਏ ਨੇ, ਫਿਰ ਸਾਨੂੰ ਹੁਣ ਕਾਰਵਾਈ ਵੀ ਕਰਨੀ ਪੈਂਦੀ ਹੈ। ਬਿਲਕੁਲ, ਮਜਬੂਰੀ ਤੁਹਾਨੂੰ ਕਾਰਵਾਈ ਕਰਨੀ ਪੈ ਰਹੀ ਹੈ। ਵੈਸੇ ਤਾਂ ਦਿਹਾੜੀਦਾਰ ਬੰਦੇ, ਅਸੀਂ ਕਿੱਥੋਂ ਸਮਰਾਵਾਂਗੇ ਸਕੂਟਰ। ਇਸ ਘਟਨਾ ਬਾਰੇ ਜਦੋਂ ਪੁਲਿਸ ਨਾਲ ਗੱਲਬਾਤ ਕਰਨੀ ਚਾਹੀ ਤਾਂ ਪੁਲਿਸ ਮੁਲਾਜ਼ਮ ਨੇ ਗੋਲ ਮੋਲ ਜਵਾਬ ਦੇ ਕੇ ਆਪਣਾ ਪਿੱਛਾ ਛੁਡਵਾ ਲਿਆ। ਤੁਸੀਂ ਸਾਹਮਣੇ ਆ ਗਏ ਸੀਗੇ, ਤੁਸੀਂ ਸਾਹਮਣੇ ਜਦੋਂ ਤੁਹਾਡੇ ਸਾਹਮਣੇ ਗਿਆ ਫਿਰ ਦੱਸ ਮੈਨੂੰ ਨਾ। ਲੋਕੀ ਬਹੁਤ ਕੁਛ ਕਹਿੰਦੇ ਰਹਿੰਦੇ, ਕੋਈ ਗੱਲ ਨਹੀਂ ਹੈਗੀ, ਜਿਹੜੀ ਸਾਡੀ ਬੰਦੀ ਕਰ ਦਾਂਗੇ ਅਸੀਂ ਬੈਠੇ ਇੱਥੇ ਕਾਹਦੇ ਵਾਸਤੇ, ਠੀਕ ਹੈ ਨਾ। ਜੇਕਰ ਸੱਚ ਬੋਲਣਾ ਸੱਚ ਲਿਖਣਾ ਬਗਾਵਤ ਹੈ ਤਾਂ ਸਮਝੋ ਅਸੀਂ ਬਾਗੀ ਹਾਂ। ਸੱਚ ਅਤੇ ਹੱਕ ਦੀ ਆਵਾਜ਼, ਦੁਨੀਆ ਦੇ ਹਰ ਕੋਨੇ ਕੋਨੇ ਦੀ ਗੱਲ, ਪੰਜਾਬ ਟੀਵੀ ਕਰੇਗਾ ਸੱਚ ਦਾ ਖੁਲਾਸਾ। ਤੁਸੀਂ ਦੇਖਦੇ ਰਹੋ ਪੰਜਾਬ ਟੀਵੀ, ਸੱਚ ਅਤੇ ਹੱਕ ਦੀ ਆਵਾਜ਼।